मीडिया ਦੇ ਵਿੱਚ ਬਹੁਤ ਸਾਰੇ ਲੋਕੀ ਮੈਨੂੰ ਐਦਾਂ ਦੇ ਕੁਐਸਚਨ ਪੁੱਟ ਕਰਦੇ ਆ ਕਿ ਇਹ ਅਸੀਂ ਸੁਣਿਆ ਜੀ ਇਹ ਪ੍ਰੀਸੈਪਸ਼ਨ ਹੈ ਵੀ ਇਹ ਜਿਹੜਾ ਫੀਲਡ ਹੈ ਤੁਹਾਡੇ ਲਈ ਅੱਛਾ ਨਹੀਂ ਹੈ, ਕੁੜੀਆਂ ਲਈ ਅੱਛਾ ਨਹੀਂ। ਮੈਂ ਪੁੱਛਦੀ ਆ ਵੀ ਕਿਹੜਾ ਅੱਛਾ ਕਹਿੰਦੇ ਹੋ ਤੁਸੀਂ? ਅਸੀਂ ਉਹ ਕਰ ਲਈਏ ਜੇ ਕੁੜੀ ਡਾਕਟਰ ਬਣਨਾ ਚਾਹੁੰਦੀ ਹੈ, ਨਾ ਜੀ ਡਾਕਟਰ ਨਹੀਂ ਬਣਨਾ। ਜੇ ਕੁੜੀ ਨਰਸ ਬਣਨਾ ਚਾਹੁੰਦੀ ਹੈ, ਡਾਕਟਰ ਨਰਸ ਨਹੀਂ ਬਣਨਾ। ਜੇ ਪੁਲਿਸ ਤਾਂ ਪੁਲਿਸ ਦਾ ਕੀਤਾ ਹੈ ਨਹੀਂ, ਤਾਂ ਪਾਇਲਟ ਦਾ ਨਹੀਂ ਹੈਗਾ, ਏਅਰ ਹੋਸਟਸ, ਮਤਲਬ ਕਿਹੜਾ ਆ ਤੁਸੀਂ ਇਹ ਤਾਂ ਦੱਸੋ। ਮਤਲਬ ਸਿਰਫ ਜਿਹੜੀ ਔਰਤ ਆ ਉਹ ਘਰ ਦੇ ਵਿੱਚ ਬੈਠ ਕੇ ਰੋਟੀ ਬਣਾਵੇ? ਮੈਂ ਤਾਂ ਮਤਲਬ ਜਦੋਂ ਇਮੋਸ਼ਨਲ ਕੁਛ ਵੀ ਹੁੰਦਾ ਮੈਂ ਬਹੁਤ ਸੈਡ ਵੀ ਹੁੰਦੀ ਹਾਂ, ਅਤੇ ਬਹੁਤ ਚੀਜ਼ਾਂ ਜਿਹੜੀਆਂ ਦਿਮਾਗ 'ਚ ਚੱਲਦੀਆਂ ਨੇ ਸੋਚਣ ਲਈ ਮਜਬੂਰ ਹੁੰਦੇ ਹਾਂ। ਬਹੁਤ ਸਾਰੇ ਜਿਹੜੇ ਰਿਸ਼ਤੇ ਨਾਤੇ ਨੇ ਜਿੱਦਾਂ ਦੀ ਆਪਾਂ ਹੁਣੇ ਮੋਹ ਦੇਖ ਕੇ ਆਏ ਹਾਂ। ਜਗਦੀਪ ਤੋਂ ਸਿਵਾ ਹੋਰ ਕੋਈ ਪ੍ਰੋਡਿਊਸਰ ਨੂੰ ਕੋਈ ਸੁਣਾਉਂਦਾ ਉਹਨੇ ਕਹਿਣਾ ਸੀ ਕੀ ਲੈ ਕੇ ਆਇਆ ਨਾ, ਸਾਡੇ ਬੰਦੇ ਨਹੀਂ ਦੇਖਦੇ। ਜਿਹੜੀਆਂ ਵਿਚਾਰੀਆਂ ਆਹ ਜਿਹੜੇ ਕੁੱਟ ਖਾਂਦੀਆਂ ਸੀਗੀਆਂ, ਫਿਰ ਵੀ ਹੱਸ ਕੇ ਵਿਚਾਰੀਆਂ ਸਵੇਰੇ ਉੱਠ ਕੇ ਚਾਹ ਫੜਾ ਦਿੰਦੀਆਂ। ਸੋ ਬਹੁਤ ਨੇੜੇ ਦੀ ਫਿਲਮ ਹੈ, ਲੋਕ ਜ਼ਿਕਰਾ ਨਹੀਂ ਕਰਦੇ ਹੈਗੇ ਇਹੋ ਜਿਹੀਆਂ ਚੀਜ਼ਾਂ ਨੂੰ ਅੱਗੇ ਲਿਆਉਣ ਦਾ, ਬਟ ਜਗਦੀਪ ਨੇ ਜ਼ਿਕਰਾ ਕੀਤਾ। ਇੱਕ ਬਹੁਤ ਵਧੀਆ ਜਿਹੜੀ ਹੈਗੀ ਆ ਮੂਵੀ, ਵਰਲਡ ਲੈਵਲ 'ਤੇ ਮੈਂ ਕਹਿ ਸਕਦੀ ਹਾਂ, ਇਕੱਲੀ ਪੰਜਾਬੀ ਦੀ ਗੱਲ ਨਹੀਂ ਕਰਦੀ, ਪੂਰੇ ਵਰਲਡ ਦੀਆਂ ਜਿਹੜੀਆਂ ਔਰਤਾਂ ਨੇ ਜਾਂ ਪੂਰੇ ਵਰਲਡ ਦੇ ਜਿਹੜੇ ਰਿਸ਼ਤੇ ਨਾਤੇ ਨੇ, ਜਿਹੜੇ ਮੋਹ ਹੈ ਇੱਕ ਦੂਜੇ ਨਾਲ, ਉਹ ਕਿਸੇ ਵੀ ਉਮਰ 'ਚ ਹੋ ਸਕਦਾ। ਡੋਮੈਸਟਿਕ ਵਾਇਲੈਂਸ ਅਸੀਂ ਅੱਖੀਂ ਦੇਖੀ ਆ ਸਾਡੇ ਘਰਾਂ 'ਚ ਨਾ, ਅਤੇ ਹੱਕ ਸਮਝਦੇ ਹੁੰਦੇ ਸੀ ਕੁੱਟਣਾ, ਵੀ ਸਾਡਾ ਹੱਕ ਹੈ ਕੁੱਟਣਾ, ਹੈ ਨਾ। ਉਹ ਵਿਚਾਰੀ ਫਿਰ ਵੀ ਉੱਥੇ ਹੀ ਰਹਿੰਦੀ ਹੁੰਦੀ ਸੀ, ਛੱਡ ਕੇ ਜਾਂਦੀ ਸੀ ਫਿਰ ਆ ਜਾਂਦੀ ਹੁੰਦੀ, ਅਤੇ ਇਹਨੂੰ ਆਪਣਾ ਹੱਕ ਸਮਝਦੇ ਹੁੰਦੇ ਸੀ, ਅਤੇ ਇਸ ਟੌਪਿਕ 'ਤੇ ਗੱਲ ਕਰਨੀ ਬਹੁਤ ਡਿਫੀਕਲਟ ਸੀਗੀ। ਫੀਲਿੰਗਸ ਨੇ ਉਹਨਾਂ ਨੂੰ ਕਿਵੇਂ ਲੋਕ ਦਬਾਉਂਦੇ ਆ, ਜਾਂ ਕਿ ਜੇ ਉਹ ਉਹਦੀ ਵਿਚਾਰੀ ਦੀ ਕੋਈ ਮਜਬੂਰੀ ਹੁੰਦੀਆਂ ਨੇ ਲੇਡੀਜ਼ ਦੀਆਂ, ਲਾਈਕ ਕਈਆਂ ਕੋਲ ਸੋਰਸਿਸ ਆਫ ਇਨਕਮ ਨਹੀਂ ਹੁੰਦੇ, ਤਾਂ ਉਹ ਜਿਹੜੀਆਂ ਹੈਗੀਆਂ ਨੇ ਆਰਕੈਸਟਰਾ ਵਗੈਰਾ ਜਾਂ ਕੁਛ ਹੋਰ ਇੱਦਾਂ ਦੇ ਕੰਮ ਕਰ ਲੈਂਦੀਆਂ ਨੇ, ਕਾਲ ਸੈਂਟਰਸ ਐਟਸੈਟਰਾ, ਹੈ ਨਾ, ਅਤੇ ਲੋਕ ਉਹਨਾਂ ਨੂੰ ਗਲਤ ਤਰੀਕੇ ਨਾਲ ਦੇਖਣਾ ਸਟਾਰਟ ਕਰ ਦਿੰਦੇ। ਸੋ ਮੋਹ ਮੋਹ ਦੇਖ ਕੇ ਤੁਸੀਂ ਉਦਾਸ ਲੱਗ ਰਹੇ ਹੋ? ਮੈਂ ਤਾਂ ਮਤਲਬ ਜਦੋਂ ਇਮੋਸ਼ਨਲ ਕੁਛ ਵੀ ਹੁੰਦਾ ਮੈਂ ਬਹੁਤ ਸੈਡ ਵੀ ਹੁੰਦੀ ਹਾਂ, ਅਤੇ ਬਹੁਤ ਚੀਜ਼ਾਂ ਜਿਹੜੀਆਂ ਦਿਮਾਗ 'ਚ ਚੱਲਦੀਆਂ ਨੇ ਸੋਚਣ ਲਈ ਮਜਬੂਰ ਹੁੰਦੇ ਹਾਂ। ਬਹੁਤ ਸਾਰੇ ਜਿਹੜੇ ਰਿਸ਼ਤੇ ਨਾਤੇ ਨੇ ਜਿੱਦਾਂ ਦੀ ਆਪਾਂ ਹੁਣੇ ਮੋਹ ਦੇਖ ਕੇ ਆਏ ਹਾਂ। ਸੋ ਮੋਹ ਦੇ ਨਾਲ ਕਿੰਨਾ ਕੁ ਮੋਹ ਪਿਆ, ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਬੜੇ ਵੱਖਰੇ ਤਰ੍ਹਾਂ ਦਾ ਸਿਨੇਮਾ ਜਿਹੜਾ ਹੈ ਜਗਦੀਪ ਔਰ ਉਹਨਾਂ ਦੀ ਟੀਮ ਮੋਹ ਨੇ ਪਰੋਸਿਆ ਦਿੱਤਾ ਸਿਨੇਮਾ ਨੂੰ। ਜਗਦੀਪ ਹਮੇਸ਼ਾ ਇੱਕ ਅਲੱਗ ਤਰ੍ਹਾਂ ਦਾ ਸਿਨੇਮਾ ਜਿਹੜਾ ਲੈ ਕੇ ਆਉਂਦੇ, ਉਹਨਾਂ ਦੀ ਲੇਖਣ ਹੀ ਅਲੱਗ ਹੈ, ਅਤੇ ਇੱਧਰ ਹੋ ਜਾਓ, ਬਹੁਤ ਵਧੀਆ, ਸਤਿ ਸ਼੍ਰੀ ਅਕਾਲ, ਤੁਸੀਂ ਵੀ ਇੱਥੇ ਰੁਕ ਜਾਓ ਜੀ। ਹਾਂਜੀ, ਬਹੁਤ ਜ਼ਿਆਦਾ ਹੋ ਗਿਆ, ਚਲੋ ਕੋਈ ਨਹੀਂ। ਬਾਕੀ ਮੋਹ ਫਿਲਮ ਬਹੁਤ ਹੀ ਵਧੀਆ, ਜਿਹੜੀ ਉਹਨਾਂ ਨੇ ਇੱਕ ਗੁੰਦੀ ਪਈ ਆ ਫਿਲਮ, ਮਤਲਬ ਜਿਹਦੇ ਵਿੱਚੋਂ ਬੰਦਾ ਨਿਕਲ ਹੀ ਨਹੀਂ ਸਕਦਾ, ਈਵਨ ਇੰਟਰਵਲ ਵੀ ਨਹੀਂ ਚਾਹੀਦਾ ਸੀ ਵਿੱਚ ਜੀ। ਤੁਸੀਂ ਤਾਂ ਪਹਿਲਾਂ ਵੀ ਵੇਖੀ ਸੀ, ਤਾਂ ਤੁਸੀਂ ਲਿਖਿਆ ਸੀਗਾ ਕਿ ਅਜਿਹਾ ਕੰਮ ਨਾ ਪਹਿਲਾਂ ਹੋਇਆ, ਨਾ ਕੋਈ ਹੱਥ ਪਾ ਸਕਦਾ ਅਜਿਹੇ ਕਨਸੈਪਟ ਨੂੰ। ਸੋ ਅੱਜ ਤੁਸੀਂ ਸੈਕਿੰਡ ਟਾਈਮ ਫਿਲਮ ਦੇਖਣ ਆਏ ਹੋ? ਹਾਂ, ਮੈਂ ਆਡੀਅੰਸ 'ਚ ਬਹਿ ਕੇ ਦੇਖਣੀ ਚਾਹੁੰਦਾ ਸੀਗਾ, ਅਸੀਂ ਪਹਿਲਾਂ ਇਹ ਫਿਲਮ ਦੇਖੀ ਸੀ ਨਾ, ਜਗਦੀਪ ਕਹਿੰਦਾ ਸੀ ਸਾਨੂੰ ਰਿਵਿਊ ਦਿਓ, ਹੈ ਨਾ। ਬਾਕੀ ਇਸ ਕਹਾਣੀ ਨੂੰ ਤੁਸੀਂ ਦੇਖਿਆ ਹੀ ਹੋਣਾ, ਹੱਥ ਪਾਉਣਾ ਬਹੁਤ ਔਖਾ ਹੈ ਨਾ, ਇਹ ਪਿੰਡਾਂ ਦੀ ਉਹ ਬੋਲਡ ਕਹਾਣੀ ਹੈ। ਜਗਦੀਪ ਤੋਂ ਸਿਵਾ ਹੋਰ ਕੋਈ ਪ੍ਰੋਡਿਊਸਰ ਨੂੰ ਕੋਈ ਸੁਣਾਉਂਦਾ ਉਹਨੇ ਕਹਿਣਾ ਸੀ ਕੀ ਲੈ ਕੇ ਆਇਆ ਨਾ, ਸਾਡੇ ਬੰਦੇ ਨਹੀਂ ਦੇਖਦੇ, ਸਾਡੇ ਹਾਲੀਵੁੱਡ ਵਾਲੇ ਦੇਖ ਲੈਂਦੇ ਆ ਪਰ ਪੰਜਾਬੀ ਇਹ ਗੱਲ ਨਹੀਂ ਕਰ ਸਕਦੇ। ਅਤੇ ਮੈਂ ਦਾਅਵੇ ਨਾਲ ਕਹਿ ਸਕਦਾ ਇਹ ਫਿਲਮ ਸਾਡੀ ਸੌ 'ਚ ਵੀ ਉਨਾ ਹੀ ਵਰਕ ਕਰੂਗੀ, ਹਿੰਦੀ 'ਚ ਵੀ ਉਨਾ ਹੀ ਵਰਕ ਕਰੂਗੀ। ਜੇਕਰ ਜੋੜੀ ਦੀ ਗੱਲ ਕੀਤੀ ਜਾਵੇ, ਸਰਗੁਣ ਜਿੰਨੇ ਐਕਸਪੀਰੀਅੰਸ ਦੇ ਉਹਨਾਂ ਨੇ ਜਿੰਨਾ ਇਸ ਚੀਜ਼ ਨੂੰ ਉਹ ਕੀਤਾ, ਉਨੇ ਹੀ ਜ਼ਿਆਦਾ ਗੀਤਾਜ਼ ਨਿਊ ਸੀਗੇ, ਹੈ ਨਾ। ਸੋ ਉਹਨਾਂ ਦੀ ਪਰਫੋਰਮੈਂਸ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਮੋਹ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਉਸ ਇਸ਼ਕ ਦੀ ਗੱਲ ਕੀਤੀ ਜਾਵੇ ਜਿਸ 'ਤੇ ਥੁੱਕਣ ਦੀ ਗੱਲ ਕੀਤੀ ਗਈ ਹੈ, ਖੂਬਸੂਰਤੀ ਦੇ ਨਾਲ ਫਰੇਮ ਦਿਓ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ, ਜਦੋਂ ਸਾਰੇ ਕਿਰਦਾਰ ਨਵੇਂ ਹੁੰਦੇ ਆ ਨਾ, ਤਾਂ ਤੁਸੀਂ ਕਹਾਣੀ ਨਾਲ ਵੱਧ ਜੁੜਦੇ ਹੋ, ਹੈ ਨਾ। ਜਿਵੇਂ ਨਵੇਂ ਮੁੰਡੇ ਸੀਗੇ ਸਾਰੇ, ਹੈ ਨਾ, ਸਾਨੂੰ ਐਂ ਲੱਗਦਾ ਸੀ ਇਹ ਕਹਾਣੀ ਸਾਡੇ ਅੱਗੇ ਤੁਰਦੀ ਫਿਰਦੀ ਹੈ। ਜਦੋਂ ਸਾਡੀ ਪਹਿਲੀ ਗਾਂਧੀ ਆਈ ਸੀ, ਸਾਰੇ ਨਵੇਂ ਸੀਗੇ, ਉਹ ਲੋਕਾਂ ਨੇ ਕਿੰਨੀ ਪਸੰਦ ਕਰੀ ਸੀਗੀ, ਉਹ ਵੀ ਇਸ 'ਚ ਤੁਸੀਂ ਨਵੇਂ ਮੁੰਡੇ ਬਹੁਤ ਦੇਖੋਗੇ, ਅਤੇ ਗੀਤਾਜ ਨਵਾਂ, ਇਸ ਕਰਕੇ ਮੈਨੂੰ ਲੱਗਦਾ ਮੈਂ ਉਸ ਕਰੈਕਟਰ ਨਾਲ ਜ਼ਿਆਦਾ ਜੁੜਿਆ। ਜੇ ਕੋਈ ਜਾਣਿਆ ਪਛਾਣਿਆ ਹੁੰਦਾ ਤਾਂ ਮੈਨੂੰ ਲੱਗਦਾ ਸੀ ਉਹ ਬੰਦਾ ਖੜਿਆ ਹੁੰਦਾ, ਇਸ ਕਰਕੇ ਮੈਨੂੰ ਲੱਗਦਾ ਕਹਾਣੀ ਦੀ ਬਿਊਟੀ ਇਹੀ ਹੈ। ਸੋ ਇਹਨਾਂ ਕਲਾਕਾਰਾਂ ਦੇ ਜਿਹੜੇ ਇਮੋਸ਼ਨਲ ਸੀਨਸ ਨੇ, ਉਹ ਕਿਤੇ ਨਾ ਕਿਤੇ ਸਵਾਲ ਦਿਲ 'ਚ ਖੜੇ ਕਰਦੇ ਸੀ ਵੀ ਇਹ ਨਜ਼ਰੀਆ ਸਾਡੇ ਸਮਾਜਿਕ ਤੌਰ 'ਤੇ ਹੋਣ ਨਾਤੇ ਕਿ ਔਰਤ ਨੂੰ ਰੱਬ ਦੀ ਸਭ ਤੋਂ ਖੂਬਸੂਰਤ ਕ੍ਰੀਏਸ਼ਨ ਕਿਹਾ ਜਾਂਦਾ ਪਰ ਸਜ਼ਾ ਬਣ ਜਾਂਦੀ ਹੈ ਕਈ ਵਾਰ, ਹੈ ਨਾ। ਤੁਸੀਂ ਇਸ ਚੀਜ਼ ਨੂੰ ਕਿਵੇਂ ਰੱਖਦੇ ਹੋ, ਕਿਵੇਂ ਦੇਖਦੇ ਹੋ? ਮੈਂ ਦੇਖੋ, ਅਸੀਂ ਬਚਪਨ 'ਚ ਇਹ ਘਰਾਂ 'ਚ ਦੇਖਿਆ ਸਾਡੇ, ਹੈ ਨਾ, ਡੋਮੈਸਟਿਕ ਵਾਇਲੈਂਸ ਅਸੀਂ ਅੱਖੀਂ ਦੇਖੀ ਆ ਸਾਡੇ ਘਰਾਂ 'ਚ, ਹੈ ਨਾ, ਅਤੇ ਹੱਕ ਸਮਝਦੇ ਹੁੰਦੇ ਸੀ ਕੁੱਟਣਾ, ਵੀ ਸਾਡਾ ਹੱਕ ਹੈ ਕੁੱਟਣਾ, ਹੈ ਨਾ। ਉਹ ਵਿਚਾਰੀ ਫਿਰ ਵੀ ਉੱਥੇ ਹੀ ਰਹਿੰਦੀ ਹੁੰਦੀ ਸੀ, ਛੱਡ ਕੇ ਜਾਂਦੀ ਸੀ ਫਿਰ ਆ ਜਾਂਦੀ ਹੁੰਦੀ, ਅਤੇ ਇਹਨੂੰ ਆਪਣਾ ਹੱਕ ਸਮਝਦੇ ਹੁੰਦੇ ਸੀ, ਅਤੇ ਇਸ ਟੌਪਿਕ 'ਤੇ ਗੱਲ ਕਰਨੀ ਬਹੁਤ ਡਿਫੀਕਲਟ ਸੀਗੀ।
ਅੱਜ ਇਸ ਪੁਆਇੰਟ ਮੈਨੂੰ ਲੱਗਦਾ ਜਗਦੀਪ ਹੀ ਕਰ ਸਕਦਾ ਜੀ, ਤੁਸੀਂ ਦੇਖਿਆ ਹੋਣਾ ਇੱਕ ਇੱਕ ਡਾਇਲੋਗ ਤੁਹਾਨੂੰ ਅੰਦਰੋਂ ਝੰਜੋੜਦਾ ਸੀਗਾ ਨਾ, ਤਾਂ ਮੈਂ ਇਹੀ ਕਹੂੰਗਾ ਇਹੋ ਜਿਹੀ ਫਿਲਮ ਵਾਰ ਵਾਰ ਨਹੀਂ ਬਣਦੀ। ਅੱਖਾਂ ਭਰੀਆਂ ਤੁਹਾਡੀਆਂ। ਮੈਂ ਉਦੋਂ ਵੀ ਅਸੀਂ ਜਦੋਂ ਅਸੀਂ ਘਰੇ ਦੇਖੀ ਸੀ ਬਹਿ ਕੇ, ਅਸੀਂ ਐਵੇਂ ਮੈਨੂੰ ਲੱਗਿਆ ਹੋਣੀ ਆ ਨਾ ਠੀਕ ਹੈ ਲੰਘ ਜੂਗੀ ਫੁੱਟਰ ਕਰਕੇ, ਪਰ ਨਹੀਂ ਇਹ ਫਿਲਮ ਨਾ ਬਾਹਲਾ ਲੰਮਾ ਟਾਈਮ ਦੇਖਿਓ ਤੁਹਾਡੇ ਵੀ ਮਨ 'ਚ ਚੱਲੂਗੀ ਇਹ ਫਿਲਮ, ਛੇਤੀ ਬਾਹਰ ਨਹੀਂ ਨਿਕਲਦੀ ਫਿਲਮ ਇਹ। ਸੋ ਔਰਤ ਦੀ ਗੱਲ ਕੀਤੀ ਗਈ ਹੈ ਇਸ ਦੇ ਵਿੱਚ ਹੈ ਨਾ, ਜਿਹੜੀ ਸਰਗੁਣ ਨੇ ਪਰਫਾਰਮੈਂਸ ਦਿਖਾਈ ਹੈ, ਮੈਨੂੰ ਲੱਗਦਾ ਐਂਡ ਦੇ ਵਿੱਚ ਕੋਈ ਹੋਏਗਾ ਜਿਹਦੀਆਂ ਅੱਖਾਂ 'ਚੋਂ ਹੰਝੂ ਨਹੀਂ ਡਿੱਗੇ ਜਦੋਂ ਉਹ ਦੱਸ ਰਹੀ ਸੀ ਕਿ ਕਿੰਨਾ ਕੁਛ ਉਹਨਾਂ ਨੇ ਫੇਸ ਕੀਤਾ ਹੈ। ਬੀਇੰਗ ਅ ਫੀਮੇਲ, ਆਪਾਂ ਨੂੰ ਜਦੋਂ ਆਪਾਂ ਮੂਵੀ ਦੇਖਦੇ ਹਾਂ ਤਾਂ ਆਪਾਂ ਨੂੰ ਆਪਣੇ ਜਜ਼ਬਾਤ ਉਹ ਸਾਰੀਆਂ ਚੀਜ਼ਾਂ ਹੈ ਨਾ ਕਿ ਕਿਵੇਂ ਇੱਕ ਔਰਤ ਦੇ ਜਿਹੜੇ ਹੈਗੇ ਆ ਫੀਲਿੰਗਸ ਨੇ ਉਹਨਾਂ ਨੂੰ ਕਿਵੇਂ ਲੋਕ ਦਬਾਉਂਦੇ ਆ, ਜਾਂ ਕਿ ਜੇ ਉਹ ਉਹਦੀ ਵਿਚਾਰੀ ਦੀ ਕੋਈ ਮਜਬੂਰੀ ਹੁੰਦੀਆਂ ਨੇ ਲੇਡੀਜ਼ ਦੀਆਂ, ਲਾਈਕ ਕਈਆਂ ਕੋਲ ਸੋਰਸਿਸ ਆਫ ਇਨਕਮ ਨਹੀਂ ਹੁੰਦੇ ਤਾਂ ਉਹ ਜਿਹੜੀਆਂ ਹੈਗੀਆਂ ਨੇ ਆਰਕੈਸਟਰਾ ਵਗੈਰਾ ਜਾਂ ਕੁਛ ਹੋਰ ਇੱਦਾਂ ਦੇ ਕੰਮ ਕਰ ਲੈਂਦੀਆਂ ਨੇ, ਕਾਲ ਸੈਂਟਰਸ ਐਟਸੈਟਰਾ ਹੈ ਨਾ, ਅਤੇ ਲੋਕ ਉਹਨਾਂ ਨੂੰ ਗਲਤ ਤਰੀਕੇ ਨਾਲ ਦੇਖਣਾ ਸਟਾਰਟ ਕਰ ਦਿੰਦੇ ਨੇ। ਮੈਂ ਬਹੁਤ ਵਾਰ ਸੋਚਦੀ ਹੁੰਦੀ ਹਾਂ ਕਿ ਔਰਤ ਵਿਚਾਰੀ ਕੀ ਕਰੇ, ਬਹੁਤ ਲੋਕ ਨੇ ਕਹਿਣਗੇ, ਮੈਂ ਤੁਹਾਡੇ ਆਪਣੇ ਆਹੀ ਮੀਡੀਆ ਦੀ ਉਹ ਗੱਲ ਕਰਦੀ ਹਾਂ, ਮੀਡੀਆ ਦੇ ਵਿੱਚ ਬਹੁਤ ਸਾਰੇ ਲੋਕ ਮੈਨੂੰ ਇੱਦਾਂ ਦੇ ਕੁਐਸਚਨ ਪੁੱਟ ਕਰਦੇ ਆ ਕਿ ਇਹ ਅਸੀਂ ਸੁਣਿਆ ਜੀ ਇਹ ਪ੍ਰੀਸੈਪਸ਼ਨ ਹੈ ਵੀ ਇਹ ਜਿਹੜਾ ਫੀਲਡ ਹੈ ਇਹ ਤੁਹਾਡੇ ਲਈ ਅੱਛਾ ਨਹੀਂ ਹੈ, ਕੁੜੀਆਂ ਲਈ ਅੱਛਾ ਨਹੀਂ। ਮੈਂ ਪੁੱਛਦੀ ਹਾਂ ਵੀ ਕਿਹੜਾ ਅੱਛਾ ਕਹਿੰਦੇ ਹੋ ਤੁਸੀਂ, ਅਸੀਂ ਉਹ ਕਰ ਲਈਏ, ਜੇ ਕੁੜੀ ਡਾਕਟਰ ਬਣਨਾ ਚਾਹੁੰਦੀ ਹੈ ਨਾ ਜੀ ਡਾਕਟਰ ਨਹੀਂ ਬਣਨਾ, ਜੇ ਕੁੜੀ ਨਰਸ ਬਣਨਾ ਚਾਹੁੰਦੀ ਹੈ ਡਾਕਟਰ ਨਰਸ ਨਹੀਂ ਬਣਨਾ, ਜੇ ਪੁਲਿਸ ਤਾਂ ਪੁਲਿਸ ਦਾ ਕਿੱਤਾ ਹੈ ਨਹੀਂ, ਤਾਂ ਪਾਇਲਟ ਦਾ ਨਹੀਂ ਹੈਗਾ, ਏਅਰ ਹੋਸਟਸ, ਮਤਲਬ ਕਿਹੜਾ ਆ ਤੁਸੀਂ ਇਹ ਤਾਂ ਦੱਸੋ। ਮਤਲਬ ਸਿਰਫ ਜਿਹੜੀ ਔਰਤ ਆ ਉਹ ਘਰ ਦੇ ਵਿੱਚ ਬੈਠ ਕੇ ਰੋਟੀ ਬਣਾਵੇ, ਇਹੀ ਕੰਮ ਹੈ, ਤਾਂ ਆਹੀ ਇੱਕੋ ਹੀ ਕਿੱਤਾ ਰਹਿ ਗਿਆ ਔਰਤ ਦਾ। ਸੋ ਇਹ ਸਾਰੀਆਂ ਚੀਜ਼ਾਂ ਨੇ ਮੈਨੂੰ ਬਹੁਤ ਦੁੱਖ ਦਿੰਦੀਆਂ ਨੇ ਇਹ ਚੀਜ਼ਾਂ, ਪਰ ਅੱਜ ਜਦੋਂ ਮੈਂ ਮੂਵੀ ਦੇਖੀ ਤਾਂ ਮਤਲਬ ਉਹ ਸਾਰੀਆਂ ਜਿਹੜੇ ਮੇਰੇ ਮਨ 'ਚ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਉਹ ਸਾਰੀਆਂ ਮੈਨੂੰ ਇੱਥੇ ਦੇਖਣੀਆਂ ਮਿਲੀਆਂ, ਅਤੇ ਮਤਲਬ ਉਹ ਬਹੁਤ ਸਾਰੇ ਲੋਕਾਂ ਨੂੰ ਮੈਂ ਦੇਖਿਆ ਹੋਇਆ ਆਪਣੇ ਪਿੰਡਾਂ ਦੇ ਵਿੱਚ ਜਿਹੜੀਆਂ ਵਿਚਾਰੀਆਂ ਆਹ ਜਿਹੜੇ ਕੁੱਟ ਖਾਂਦੀਆਂ ਸੀਗੀਆਂ ਫਿਰ ਵੀ ਹੱਸ ਕੇ ਵਿਚਾਰੀਆਂ ਸਵੇਰੇ ਉੱਠ ਕੇ ਚਾਹ ਫੜਾ ਦਿੰਦੀਆਂ। ਸੋ ਬਹੁਤ ਨੇੜੇ ਦੀ ਫਿਲਮ ਹੈ, ਲੋਕ ਜ਼ਿਕਰਾ ਨਹੀਂ ਕਰਦੇ ਹੈਗੇ ਇਹੋ ਜਿਹੀਆਂ ਚੀਜ਼ਾਂ ਨੂੰ ਅੱਗੇ ਲਿਆਉਣ ਦਾ, ਬਟ ਜਗਦੀਪ ਨੇ ਜ਼ਿਕਰਾ ਕੀਤਾ, ਇੱਕ ਬਹੁਤ ਵਧੀਆ ਜਿਹੜੀ ਹੈਗੀ ਆ ਮੂਵੀ, ਵਰਲਡ ਲੈਵਲ 'ਤੇ ਮੈਂ ਕਹਿ ਸਕਦੀ ਹਾਂ, ਇਕੱਲੀ ਪੰਜਾਬੀ ਦੀ ਗੱਲ ਨਹੀਂ ਕਰਦੀ, ਪੂਰੇ ਵਰਲਡ ਦੀਆਂ ਜਿਹੜੀਆਂ ਔਰਤਾਂ ਨੇ ਜਾਂ ਪੂਰੇ ਵਰਲਡ ਦੇ ਜਿਹੜੇ ਰਿਸ਼ਤੇ ਨਾਤੇ ਨੇ, ਜਿਹੜੇ ਮੋਹ ਹੈ ਇੱਕ ਦੂਜੇ ਨਾਲ, ਉਹ ਕਿਸੇ ਵੀ ਉਮਰ 'ਚ ਹੋ ਸਕਦਾ, ਜਿਹੜਾ ਸਾਡਾ ਪਿਆਰ ਹੈ ਮੁਹੱਬਤ ਹੈ ਇਸ਼ਕ ਹੈ ਉਹ ਕਿਸੇ ਵੀ ਉਮਰ ਦਾ ਹੋ ਸਕਦਾ, ਸੋ ਉਹ ਚੀਜ਼ ਨੂੰ ਜਗਦੀਪ ਨੇ ਬਹੁਤ ਸੋਹਣਾ ਲਿਖਿਆ ਅਤੇ ਬਿਆਨ ਕੀਤਾ ਹੈ ਫਿਲਮ ਦੇ ਵਿੱਚ। ਜੀ ਬੀਇੰਗ ਅ ਗਰਲ, ਤੁਸੀਂ ਦੱਸਿਆ ਸਮਾਜਿਕ ਤੌਰ 'ਤੇ ਕੀ ਕੁਝ ਫੇਸ ਕਰਨਾ ਪੈਂਦਾ, ਸਰਗੁਣ ਦੀ ਪਰਫੋਰਮੈਂਸ ਲਈ ਕੀ ਕਹਿਣਾ ਚਾਹੋਗੇ, ਕਿਉਂਕਿ ਮੈਨੂੰ ਲੱਗਦਾ ਸਰਗੁਣ ਨੇ ਜਿਹੜੀ ਜਾਨ ਪਾਈ ਹੈ ਉਹ ਕਿਸੇ ਫਿਲਮ ਦੇ ਵਿੱਚ ਇਸ ਹੱਦ ਤੱਕ ਦੀ ਨਹੀਂ ਦੇਖੀ। ਹੈਟਸ ਆਫ ਹੈ ਜੀ, ਮੈਂ ਮਤਲਬ ਮੈਨੂੰ ਪਹਿਲਾਂ ਤਾਂ ਇਹ ਸੀਗਾ ਵੀ ਮੈਂ ਜਗਦੀਪ ਨੂੰ ਇੰਟਰਵਲ 'ਚ ਕਿਹਾ, ਮੈਂ ਕਿਹਾ ਵੀ ਗੀਤਾਜ ਕਿੱਥੇ, ਮੇਰਾ ਤਾਂ ਮੈਂ ਕਹਿੰਦੀ ਮੈਂ ਵੀਰੇ ਤੈਨੂੰ ਹੱਗ ਕਰਨਾ ਆ ਹੈ ਨਾ, ਅਤੇ ਮੈਂ ਹੁਣ ਕਰਕੇ ਵੀ ਆਈ ਹਾਂ, ਅਤੇ ਸੇਮ ਮੇਰਾ ਸਰਗੁਣ ਲਈ ਸੀਗਾ। ਸੋ ਹੈਟਸ ਆਫ ਦੋਵਾਂ ਨੂੰ, ਥੈਂਕ ਯੂ ਸੋ ਮੱਚ, ਐਂਡ ਅਪਸੈਟ ਨਹੀਂ ਹੋ। ਸੋ ਸੈਲੀਬ੍ਰੇਸ਼ਨ ਇਸ ਗੱਲ ਦੀ ਬਣਦੀ ਹੈ ਕਿ ਸਿਨੇਮਾ ਦੇ ਵਿੱਚ ਅਜਿਹੇ ਕੌਨਸੈਪਟ ਲਿਆਉਣ ਦੀ ਹਿੰਮਤ ਜਿਹੜੀ ਉਹ ਜਗਦੀਪ ਸਿੱਧੂ ਐਂਡ ਟੀਮ ਵੱਲੋਂ ਕਰ ਦਿੱਤੀ ਗਈ ਹੈ, ਸ਼ਾਇਦ ਹੁਣ ਅੱਗੇ ਉਮੀਦ ਕੀਤੀ ਜਾਏਗੀ। ਫਿਲਹਾਲ ਦੇਖਦੇ ਰਹੋ ਸਿਨੇ ਪੰਜਾਬੀ।